ਅੱਖਾਂ ਚੱਪਦੇ ਆ ਨਾ, ਫਿਰ ਨੀਂਦ ਨਹੀਂ ਆਉਂਦੀ। ਆਲਸ ਕਦੋਂ ਆਉਂਦੀ? ਜਦੋਂ ਸ਼ੌਂਕ ਨਾ ਹੋਵੇ। ਜਿੱਥੇ ਸ਼ੌਂਕ ਨਾ ਹੋਵੇ ਨਾ, ਉੱਥੇ ਸੁਸਤੀ ਪੈਂਦੀ ਹੈ, ਨਿੰਦਰਾ ਆਉਂਦੀ ਹੈ, ਆਲਸ ਆਉਂਦੀ ਹੈ। ਜਿੱਥੇ ਸ਼ੌਂਕ ਹੋਵੇ ਉੱਥੇ ਭਾਵੇਂ ਦੋ ਦੋ ਦਿਨ ਲੰਘ ਜਾਣ, ਉਹਨਾਂ ਨੂੰ ਨੀਂਦ ਵੀ ਨਹੀਂ ਆਉਂਦੀ। ਨੀਂਦ ਭੁੱਖ ਸਭ ਪਰ ਹਰ ਤਿਆਗੀ, ਐਸੇ ਉਹ ਰੱਬ ਦੇ ਪਿਆਰੇ ਹਨ ਜਿਹੜੇ ਅੱਜ ਵੀ ਜੀਂਦੇ ਹਨ। ਉਹ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦਾ ਆਗਮਨ ਦਿਹਾੜਾ ਵੀ ਖਾਲਸਾ ਦੇ ਨੇੜੇ ਆਉਣ ਵਾਲਾ ਹੈ, ਸ਼ਾਇਦ ਕੱਲ੍ਹ ਉਹਨਾਂ ਦਾ ਆਗਮਨ ਦਿਹਾੜਾ ਹੈ, ਉਹ ਅੱਜ ਵੀ ਜੀਂਦੇ ਹਨ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਕਿ ਸਰਹੰਦ ਦੀ ਪਾਵਨ ਧਰਤੀ ਤੇ ਉਹਨਾਂ ਨੇ ਇਤਨਾ ਵੱਡਾ ਸਾਕਾ ਕੀਤਾ, ਅੱਜ ਵੀ ਜੀਂਦੇ ਹਨ। ਉਹ ਸ਼ਹੀਦ ਗੁਰੂ ਕੇ ਪਿਆਰੇ, ਜਿਨ੍ਹਾਂ ਅੰਦਰ ਨਾਮ ਰਸ ਹੈ, ਚੜ੍ਹਦੀ ਕਲਾ ਵਿੱਚ ਹਨ, ਉਹ ਗੁਰੂ ਕਲਗੀਧਰ ਪਾਤਸ਼ਾਹ ਦੇ ਲਖਤੇ ਜ਼ਿਕਰ ਹਨ ਖਾਲਸਾ ਜੀ। ਉਹ ਤੇ ਇਸ ਕਰਕੇ ਆਪ ਸਮੂਹ ਸੰਗਤਾਂ ਵੱਡੇ ਭਾਵ ਵਾਲੇ ਹੋ, ਕਿ ਨਿਤਾਂ ਪ੍ਰਤੀ ਸਾਧ ਸੰਗਤ ਦੀਆਂ ਘੜੀਆਂ ਮਾਣ ਕੇ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪਾਵਨ ਇਤਿਹਾਸ ਸ਼੍ਰਵਣ ਕਰਦੇ ਹੋ। ਪਿਛਲੇ ਪ੍ਰਕਰਣਾਂ ਵਿੱਚ ਆਪ ਜੀ ਨੇ ਸ਼੍ਰਵਣ ਕੀਤਾ ਹੈ ਕਿ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ, ਜਿੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਪਣਾ ਸਾਰਾ ਜੀਵਨ ਬਤੀਤ ਕੀਤਾ, ਲਗਭਗ 22 ਸਾਲ ਮਹਾਰਾਜ ਸਰੀਰ ਕਰਕੇ ਰਹੇ, ਤੇ ਉੱਥੇ ਹੀ ਮਹਾਰਾਜ ਜੀ ਜੋਤੀ ਜੋਤ ਸਮਾਏ। ਉਸੇ ਪਾਵਨ ਸਥਾਨ ਤੇ ਮਾਤਾ ਭਾਨੀ ਜੀ ਤੇ ਗੁਰੂ ਰਾਮਦਾਸ ਮਹਾਰਾਜ ਜੀ ਜੋਤੀ ਜੋਤ ਸਮਾਏ ਖਾਲਸਾ ਜੀ। ਤੇ ਇਸ ਅਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦਾ ਸਾਰਾ ਪਰਿਵਾਰ, ਸਾਰੇ ਸਿੱਖ ਸੂਰਮੇ ਦਰਸ਼ਨ ਪ੍ਰਸ਼ਨ ਕਰ ਰਹੇ ਹਨ। ਉੱਧਰ ਬਾਬਾ ਸੁੰਦਰ ਜੀ ਤੇ ਬਾਬਾ ਚੰਦਮਲ ਜੀ, ਜਿਹੜੇ ਗੁਰੂ ਅਮਰਦਾਸ ਜੀ ਦੇ ਅੰਸ ਵੰਸ਼ ਹਨ, ਸਭ ਨੇ ਬਹੁਤ ਸਵਾਗਤ ਕੀਤਾ ਮਹਾਰਾਜ ਜੀ ਦਾ। ਤੇ ਮਹਾਰਾਜ ਤਾਂ ਅੱਗੇ ਆਉਣਾ ਚਾਹੁੰਦੇ ਹਨ ਕਰਤਾਰਪੁਰ ਸਾਹਿਬ ਵੱਲ, ਪਰ ਇਹਨਾਂ ਨੇ ਬੇਨਤੀ ਕੀਤੀ, ਮਹਾਰਾਜ ਕੁਛ ਸਮਾਂ ਹੋਰ ਠਹਿਰ ਜਾਓ। ਸਤਿਗੁਰੂ ਜੀ, ਤੁਹਾਡੇ ਪਿਤਾ ਜੀ ਆਉਂਦੇ ਸਨ ਨਾ, ਤੇ ਦੋ ਦੋ ਮਹੀਨੇ ਇੱਥੋਂ ਜਾਂਦੇ ਨਹੀਂ ਸਨ, ਤੇ ਇਤਨਾ ਰਮਣੀਕ ਅਸਥਾਨ, ਬਿਆਸ ਨਦੀ ਦਾ ਕੰਢਾ ਹੈ ਤੇ ਇਹ ਸਿੱਖੀ ਦਾ ਧੁਰਾ ਹੈ, ਗੋਇੰਦਵਾਲ ਸਿੱਖੀ ਦਾ ਧੁਰਾ ਹੈ ਮਹਾਰਾਜ। ਸਤਿਗੁਰ ਜੀ ਕਹਿਣਗੇ ਰਹਿਣ ਦਾ ਮਨ ਤਾਂ ਕਰਦਾ ਹੈ, ਪਰ ਸਾਡੇ ਪਿੱਛੇ ਜਿਹੜੀਆਂ ਫੌਜਾਂ ਬਣੀਆਂ ਹੋਈਆਂ, ਮੁਗਲਾਂ ਨਾਲ ਸਾਡਾ ਯੁੱਧ ਹੋਇਆ, ਹੁਣੇ ਹੁਣੇ ਪਤਾ ਨਹੀਂ ਜੰਗ ਫਿਰ ਨਾ ਹੋ ਜਾਵੇ, ਇਸ ਕਰਕੇ ਅਸੀਂ ਅੱਗੇ ਜਾਂਦੇ ਹਾਂ, ਤੇ ਕਦੀ ਫਿਰ ਸਮਾਂ ਆਇਆ ਫਿਰ ਆਵਾਂਗੇ। ਤੇ ਬਾਬਾ ਸੁੰਦਰ ਜੀ ਕਹਿਣ ਲੱਗੇ, ਮਹਾਰਾਜ ਆਪਣਾ ਪਰਿਵਾਰ ਤਾਂ ਇੱਥੇ ਛੱਡ ਜਾਓ, ਤੁਸੀਂ ਚਲੇ ਜਾਓ। ਤੇ ਮਹਾਰਾਜ ਨੇ ਸਾਰਾ ਪਰਿਵਾਰ ਉੱਥੇ ਟਿਕਾਇਆ, ਦਰਸ਼ਨ ਕੀਤੇ ਉਹਨਾਂ ਪਾਵਨ ਅਸਥਾਨਾਂ ਦੇ, ਜਿੱਥੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਸੰਸਕਾਰ ਹੋਇਆ ਸੀ, ਬੀਬੀ ਭਾਨੀ ਜੀ ਦਾ ਸੰਸਕਾਰ ਹੋਇਆ, ਮਹਾਰਾਜ ਸੋਢੀ ਸੁਲਤਾਨ ਜੀ ਜਿੱਥੇ ਮਹਾਰਾਜ ਦਾ ਸਰੀਰ ਦਾ ਸੰਸਕਾਰ ਹੋਇਆ।
ਕਿ ਤਿੰਨ ਅਸਥਾਨਾਂ ਤੇ ਦਰਸ਼ਨ ਕੀਤੇ ਪਰ ਉੱਥੇ ਸਫਾਈ ਬਹੁਤੀ ਨਹੀਂ ਸੀ। ਗੁਰੂ ਮਹਾਰਾਜ ਕਹਿਣ ਲੱਗੇ ਵੀ ਇੱਥੇ ਤਾਂ ਸਫਾਈ ਹੈ ਹੀ ਨਹੀਂ, ਕੋਈ ਸੇਵਾਦਾਰ ਨਹੀਂ ਹੈ, ਕੋਈ ਸੰਤ ਮਹਾਤਮਾ। ਅਚਾਨਕ ਬਚਨ ਨਿਕਲਿਆ ਸਹਿਜ ਸੁਭਾਏ, ਚਲੋ ਰੱਬ ਦਾ ਐਸਾ ਭਾਣਾ ਹੋਵੇਗਾ ਇਹ ਵੀ ਦਰਿਆ ਦੇ ਅੰਦਰ ਹੀ ਸਮਾ ਜਾਣਗੇ ਸਾਰੇ। ਤੇ ਖਾਲਸਾ ਜੀ ਉਹ ਪਵਨ ਸਥਾਨ ਉਹ ਦਰਿਆ ਦੇ ਅੰਦਰ ਹੀ ਸਾਰੇ ਸਮਾ ਗਏ ਜੋ ਅਸਲ ਸਥਾਨ ਸੀ। ਇਸ ਤਰ੍ਹਾਂ ਮਹਾਰਾਜ ਗੁਰਸਿੱਖਾਂ ਨਾਲ ਬਚਨ ਬਿਲਾਸ ਕਰਦੇ ਹੋਏ ਬਿਆਸ ਨਦੀ ਪਾਰ ਕੀਤੀ ਤੇ ਦੋਵੇਂ ਬਾਬਾ ਸੁੰਦਰ ਜੀ ਤੇ ਬਾਬਾ ਚੰਦਮਲ ਜੀ ਦੋਵਾਂ ਨੂੰ ਮਹਾਰਾਜ ਜੀ ਨੇ ਆਪਣੇ ਘਰ ਵੱਲ ਤੋਰਿਆ, ਤੁਸੀਂ ਜਾਓ ਭਾਈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਭਾਈ ਬਿਧੀ ਚੰਦ, ਭਾਈ ਜਾਤੀ ਮਲਕ ਆਦਿਕ ਸਿੱਖਾਂ ਨਾਲ ਬਚਨ ਬਿਲਾਸ ਕਰਦੇ ਹੋਏ ਸ੍ਰੀ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ, ਜੋ ਅੱਜ ਕੱਲ ਜਲੰਧਰ ਦੇ ਨੇੜੇ ਹੈ ਖਾਲਸਾ ਜੀ। ਤੇ ਉੱਥੇ ਜੋ ਗੁਰੂ ਘਰ ਦੇ ਮਹਾਨ ਸੇਵਾਦਾਰ ਭਾਵੇਂ ਹੈ ਜਨਮ ਕਰਕੇ, ਜਿਨ੍ਹਾਂ ਦਾ ਜਨਮ ਮੁਸਲਮਾਨਾਂ ਦੇ ਘਰ ਹੋਇਆ ਪਰ ਪਿਛਲੇ ਜਨਮਾਂ ਦੀ ਬੰਦਗੀ ਕਰਕੇ ਸਵਾਸ ਸਵਾਸ ਮਹਾਰਾਜ ਜੀ ਨੂੰ ਯਾਦ ਕਰਦੇ ਹਨ। ਸਰੀਰ ਕਰਕੇ ਭਾਵੇਂ ਤੰਦਰੁਸਤ ਨਹੀਂ ਪਰ ਖਾਲਸਾ ਜੀ ਉਹਨਾਂ ਦੇ ਅੰਦਰ ਗੁਰੂ ਹਰਗੋਬਿੰਦ ਸਾਹਿਬ ਦਾ ਸਰੂਪ ਵਸਿਆ ਹੋਇਆ ਹੈ। ਦਿਨ ਰਾਤ ਮਹਾਰਾਜ ਜੀ ਨੂੰ ਯਾਦ ਕਰਦੇ ਕਿ ਮਹਾਰਾਜ ਆਓ, ਮੇਰਾ ਅੰਤਲਾ ਸਮਾਂ ਨੇੜੇ ਆ ਗਿਆ ਹੈ। ਜਦੋਂ ਮਹਾਰਾਜ ਜੀ ਪਹੁੰਚੇ ਤੇ ਮਾਤਾ ਕੋਲਾ ਜੀ ਉੱਠਣਾ ਚਾਹੁੰਦੇ ਹਨ ਆਪਣੇ ਮੰਜੇ ਤੋਂ ਪਰ ਉੱਠਿਆ ਨਹੀਂ ਜਾ ਰਿਹਾ ਤੇ ਮਹਾਰਾਜ ਜੀ ਨੇ ਆਖਿਆ, ਕੋਲਾ ਜੀ ਕੋਈ ਗੱਲ, ਲੇਟੇ ਰਹੋ, ਆਰਾਮ ਕਰੋ ਆਪ ਜੀ। ਤੇ ਕੁਛ ਘੜੀਆਂ ਦਰਸ਼ਨ ਕੀਤੇ, ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਕੋਲਾ ਜੀ ਨੇ ਆਖਿਆ, ਮਹਾਰਾਜ ਕਿ ਤੁਹਾਡੇ ਦਰਸ਼ਨ ਤੋਂ ਬਿਨਾਂ ਨਹੀਂ ਰਿਹਾ ਜਾਂਦਾ ਮਨ। ਹੁਣ ਮਹਾਰਾਜ ਇਹ ਮਨ ਚਾਹੁੰਦਾ ਹੈ ਕਿ ਸਰੀਰ ਤਿਆਗ ਦਈਏ। ਸਤਿਗੁਰ ਕਹਿਣਗੇ, ਤੁਹਾਡਾ ਇਹੀ ਸਮਾਂ ਜਾਣ ਕੇ ਅਸੀਂ ਤੁਹਾਡੇ ਕੋਲ ਆਏ ਹਾਂ, ਫਿਕਰ ਨਾ ਕਰੋ, ਤੁਸੀਂ ਹੁਣ ਜਨਮਾਂ ਮਰਨਾ ਦੇ ਗੇੜੇ 'ਚ ਨਹੀਂ ਪੈਣਾ, ਤੁਸੀਂ ਰੱਬ ਦੇ ਕੋਲ ਜੋਤੀ ਜੋਤ ਸਮਾ ਜਾਣਾ ਹੈ। ਇਸ ਤਰ੍ਹਾਂ ਮਹਾਰਾਜ ਬਚਨ ਬਿਲਾਸ ਕਰਦੇ ਹੋਏ ਹੌਸਲਾ ਦੇ ਕੇ ਮਾਤਾ ਕੋਲਾ ਜੀ ਨੂੰ ਕਿਵੇਂ ਹੋਰ ਕੋਤਕ ਕਰ ਰਹੇ ਹਨ। ਆਓ ਸ੍ਰੀ ਕਰਤਾਰਪੁਰ ਸਾਹਿਬ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਵੇਂ ਸ਼ੇਰ ਦਾ ਸ਼ਿਕਾਰ ਕਰਨਗੇ ਅਤੇ ਮਾਤਾ ਕੋਲਾ ਜੀ ਨੂੰ ਆਤਮ ਗਿਆਨ ਬਖਸ਼ਿਸ਼ ਕਰਨਗੇ। ਆਓ ਸਾਰੇ ਗੁਰੂ ਕੇ ਪਿਆਰੇ, ਮਹਾਰਾਜ ਜੀ ਦਾ ਇਹ ਜੀਵਨ ਇਹ ਆਨੰਦਮਈ ਕੌਤਕ ਸਰਵਣ ਕਰਨ ਲਈ ਸਭ ਆਪਣੀਆਂ ਮਨ ਬਿਰਤੀਆਂ ਕਾਬੂ ਕਰੀਏ ਅਤੇ ਸ਼ਰਧਾ ਸਤਿਕਾਰ ਨਾਲ ਉਚਾਰਨ ਕਰੋ ਜੀ ਸਤਨਾਮ ਵਾਹਿਗੁਰੂ ਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਥੰਮ ਅਗਾਰੀ ਬੈਠ ਕਰ ਸਤਗੁਰ ਲਾਏ ਦੀਵਾਨ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਜਿੱਥੇ ਕਰਤਾਰਪੁਰ ਸਾਹਿਬ ਗੁਰਦੁਆਰਾ ਥੰਮ ਸਾਹਿਬ ਹੈ ਅੱਜ ਵੀ ਖਾਲਸਾ ਜੀ ਉਹ ਸੰਗਤਾਂ ਦਰਸ਼ਨ ਕਰਨੀਆਂ,
ਉਸ ਥੰਮ ਦੇ ਅੱਗੇ ਮਹਾਰਾਜ ਨੇ ਬਹੁਤ ਵੱਡਾ ਦੀਵਾਨ ਲਗਾਇਆ ਹੈ ਤੇ ਮਹਾਰਾਜ ਆਪ ਸਭ ਸੰਗਤਾਂ ਨੂੰ ਦਰਸ਼ਨ ਪਰਸ਼ਨ ਦੇ ਰਹੇ ਹਨ। ਆਏ ਰੱਬਾ ਪੀ ਟਿਗ ਤੇਰੇ ਕਰਿਓ ਸ਼ਬਦ ਕੋ ਗਾਨ। ਰਬਾਬੀ ਗੁਰੂ ਕੇ ਪਿਆਰਿਆਂ ਨੇ ਇਹਨਾਂ ਸਿੱਖਾਂ ਨੇ ਜਦੋਂ ਆਏ ਤੇ ਇਹਨਾਂ ਨੇ ਆਪਣੇ ਸਾਜ ਖੋਲ੍ਹੇ ਹਨ ਖਾਲਸਾ ਜੀਓ, ਤੇ ਸਾਜ ਦੀ ਧੁਨੀ ਛੇੜੀ ਪਾਵਨ ਸ਼ਬਦਾਂ ਦਾ ਕੀਰਤਨ ਗਾਇਨ ਕੀਤਾ ਹੈ। ਜੋ ਪਈ ਜੋ ਜੋ ਪੁਰ ਮੈਂ ਗੁਰ ਸੁਧ ਹੋਈ। ਇੱਧਰ ਕੀਰਤਨ ਹੋ ਰਿਹਾ ਖਾਲਸਾ ਜੀਓ, ਉੱਧਰ ਜਿਵੇਂ ਜਿਵੇਂ ਸ੍ਰੀ ਕਰਤਾਰਪੁਰ ਸਾਹਿਬ ਇਸ ਨਗਰ ਵਿੱਚ ਖਬਰ ਪਹੁੰਚੀ ਹੈ ਕਿ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਰਸ਼ਨ ਦੇਣ ਲਈ ਸਭਨਾਂ ਲਈ ਆਏ ਹਨ। ਤਿਉਂ ਤਿਉਂ ਚੱਲਿਓ ਆਏ ਸਭ ਕੋਈ, ਸਭ ਕੋਈ ਸਾਰੀਆਂ ਸੰਗਤਾਂ, ਕੋਈ ਇਸਤਰੀ ਪੁਰਸ਼, ਕੋਈ ਬੱਚਾ ਹੈ, ਕੋਈ ਬਜ਼ੁਰਗ ਹੈ, ਸਾਰੇ ਗੁਰੂ ਕੇ ਪਿਆਰੇ ਦਰਸ਼ਨ ਕਰਨ ਲਈ ਆ ਰਹੇ ਹਨ। ਅਰਪ ਅਕੋਰਨ ਸੀਸ ਨਿਵਾਵੇ, ਸਾਰੀਆਂ ਸੰਗਤਾਂ ਆਪਣੀਆਂ ਭੇਟਾਵਾਂ ਅਰਪਣ ਕਰ ਕਰਕੇ ਮੱਥਾ ਟੇਕ ਟੇਕ ਕੇ ਆਨੰਦ ਪ੍ਰਾਪਤ ਕਰ ਰਹੇ ਹਨ। ਦਰਸ਼ਨ ਕਰੇ ਮੋਹ ਦੇ ਉਪਜਾਵੇ, ਜਿਹੜੇ ਜਿਹੜੇ ਦਰਸ਼ਨ ਕਰਦੇ ਖਾਲਸਾ ਜੀਓ, ਉਹਨਾਂ ਤੇ ਮਹਾਰਾਜ ਦੀ ਮਿਹਰ ਭਰੀ ਨਿਗਾਹ ਹੋਈ ਹੈ। ਮੇਰ ਭਰੀ ਨਿਗਾਹ ਕਰਕੇ ਸਭਨਾਂ ਦੇ ਮਨ ਵਿੱਚ ਆਨੰਦ ਆ ਰਿਹਾ ਹੈ। ਕਿਰਪਾ ਦ੍ਰਿਸ਼ਟ ਤੇ ਦੇਖਣ ਕਰੇ, ਕਿਰਪਾ ਕਟਾ ਅਵਲੋਕਨ ਕੀਨਾ, ਦਾਸ ਕਾ ਦੁੱਖ ਬਿਦਾਰੇ। ਜਿਹੜੇ ਵੀ ਆ ਕੇ ਮੱਥਾ ਟੇਕਦੇ ਨਤਮਸਤਕ ਹੁੰਦੇ ਆ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਰਪਾ ਭਰੇ ਨੇਤਰਾਂ ਨਾਲ ਜਿਨ੍ਹਾਂ ਜਿਨ੍ਹਾਂ ਵੱਲ ਮਹਾਰਾਜ ਜੀ ਨਿਗਾਹ ਕਰਦੇ ਉਹਨਾਂ ਸਭਨਾਂ ਨੂੰ ਨਿਹਾਲ ਨਿਹਾਲ ਕਰੀ ਜਾ ਰਹੇ ਹਨ। ਸਭ ਕੀ ਮਨੋ ਕਾਮਨਾ ਪੂਰੇ, ਸਭ ਦੀ ਮਨੋ ਕਾਮਨਾ ਮਹਾਰਾਜ ਪੂਰੀ ਕਰਦੇ। ਜੋ ਵੀ ਕੋਈ ਮੰਗਦਾ ਮਹਾਰਾਜ ਪੁੱਤਰ ਦੇ ਦਿਓ, ਲੈ ਭਾਈ ਇਹ ਵੀ ਲੈ ਜਾ, ਮਹਾਰਾਜ ਘਰ ਵਿੱਚ ਗਰੀਬੀ ਬੜੀ ਹੈ, ਲੈ ਭਾਈ ਤੂੰ ਵੀ ਖੁਸ਼ੀਆਂ ਲੈ ਜਾ। ਇਸ ਤਰ੍ਹਾਂ ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵਾ ਨਾਨਕ ਦਾਸ ਮੁਖ ਤੇ ਜੋ ਬੋਲਾ, ਈਹਾ ਊਹਾ ਸੱਚ ਹੋਵੇ। ਤੇ ਕਈ ਆਨੰਦ ਮੰਗਦੇ ਹਨ, ਮੁਕਤੀ ਦਾ ਦਾਨ ਮੰਗਦੇ ਹਨ, ਤੇ ਉਹਨਾਂ ਦੇ ਖਾਲਸਾ ਜੀ ਉਹ ਵੀ ਮੁਰਾਦਾਂ ਪੂਰੀਆਂ ਹੋ ਰਹੀਆਂ ਹਨ। ਸੰਧਿਆ ਸੋਦਰ ਲਗਤੈ ਥਿਰੇ, ਸ਼ਾਮ ਤੱਕ ਸੋਦਰ ਦੀ ਚੌਂਕੀ ਦਾ ਕੀਰਤਨ ਹੁੰਦਾ ਰਿਹਾ ਤੇ ਮਹਾਰਾਜ ਉੱਥੇ ਹੀ ਸੁਸ਼ੋਭਿਤ ਹਨ। ਭੋਗ ਪਾਏ ਬੰਧਨ ਕੋ ਕਰੇ, ਜਦੋਂ ਸੋਦਰ ਦੀ ਚੌਂਕੀ ਦਾ ਭੋਗ ਪਾਇਆ ਗਿਆ
ਤੇ ਸਭਨਾ ਨੇ ਮੱਥਾ ਟੇਕਿਆ ਹੈ। ਉੱਠ ਸਤ ਗੁਰ ਡੇਰੇ ਮੈਂ ਆਏ, ਉਪਰੰਤ ਮਹਾਰਾਜ ਜੀ ਉੱਠ ਕੇ ਆਪਣੇ ਟਿਕਾਣੇ ਤੇ ਆਏ ਹਨ। ਰੁਚ ਅਨੁਸਾਰ ਅਸਨ ਕੋ ਖਾਏ, ਮਹਾਰਾਜ ਨੇ ਆਪਣੀ ਰੁਚੀ ਅਨੁਸਾਰ ਲੰਗਰ ਪਾਣੀ ਛਕਿਆ ਹੈ। ਮਰਦਲ ਸੇਜ ਪਰ ਥਿਰ ਗੁਸਾਈ, ਬਹੁਤ ਕੋਮਲ ਸੇਜਾ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ। ਉਸ ਕੋਮਲ ਸੇਜਾ ਤੇ ਮਹਾਰਾਜ ਜੀ ਆਪ ਬਿਰਾਜਮਾਨ ਹੋਏ ਹਨ। ਸੁਪਤ ਜਥਾ ਸੁਖ ਰਾਤ ਬਿਤਾਈ, ਕੁਛ ਘੜੀਆਂ ਮਹਾਰਾਜ ਨੇ ਸਰੀਰ ਕਰਕੇ ਆਰਾਮ ਕੀਤਾ ਹੈ, ਰਾਤ ਬਤੀਤ ਕੀਤੀ ਹੈ। ਰਹੀ ਜਾਮ ਜਾਮਨ ਦੋ ਘੜੀ, ਜਦੋਂ ਖਾਲਸਾ ਜੀ ਦੋ ਘੜੀਆਂ ਲਗਭਗ ਜਾਮ ਅੰਮ੍ਰਿਤ ਦਾ ਵੇਲਾ ਹੋਇਆ, ਜਿਹਨੂੰ ਕਹਿੰਦੇ ਜਾਮ ਇੱਕ ਪਹਿਰ ਤੇ ਦੋ ਘੜੀਆਂ ਹੋਰ, ਲਗਭਗ ਸਵਾ ਪਹਿਰ ਜਦੋਂ ਰਹਿ ਗਿਆ ਤੇ ਉਦੋਂ ਮਹਾਰਾਜ ਜੀ ਉੱਠੇ ਹਨ। ਉੱਠ ਕਰ ਸੋਚ ਸਰਬਈ ਕਰੀ, ਆਪਣੇ ਨੇਮ ਅਨੁਸਾਰ ਮਹਾਰਾਜ ਜੀ ਅੰਮ੍ਰਿਤ ਵੇਲੇ ਜਾਗੇ, ਜਾ ਕੇ ਸੋਚ ਦੀ ਕਿਰਿਆ ਕੀਤੀ ਹੈ, ਇਸ਼ਨਾਨ ਪਾਣੀ ਕਰਨ ਲਈ ਤਿਆਰ ਬਰ ਤਿਆਰ ਹੋਏ ਹਨ। ਸ਼੍ਰੀ ਅਰਜਨ ਇੱਕ ਕੂਪ ਬਣਾਇਓ, ਸ਼੍ਰੀ ਕਰਤਾਰਪੁਰ ਸਾਹਿਬ ਪਾਵਨ ਧਰਤੀ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਬੜਾ ਸੋਹਣਾ ਖੂਹ ਬਣਵਾਇਆ ਸੀ। ਸ਼ੱਕਰ ਗੰਗ ਤੇ ਨਾਮ ਬਤਾਇਓ, ਉਹਦਾ ਨਾਮ ਸ਼ੱਕਰ ਗੰਗ ਹੈ ਖਾਲਸਾ ਜੀ। ਉਹ ਸ਼ੱਕਰ ਸ਼ੱਕਰ ਵਾਂਗ ਮਿੱਠਾ ਜਲ ਹੈ ਤੇ ਇਹ ਨਾਮ ਪ੍ਰਸਿੱਧ ਹੈ। ਅੱਜ ਵੀ ਮਹਾਰਾਜ ਜੀ ਦੇ ਨਾਮ ਤੇ ਇਹ ਪਾਵਨ ਖੂਹ ਹੈ ਤੇ ਇੱਥੇ ਮਹਾਰਾਜ ਜੀ ਨੇ ਇਤ ਇਸ਼ਨਾਨ ਗਏ ਤੇ ਸਥਾਨ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਲਈ ਉਸ ਖੂਹ ਤੇ ਗਏ ਹਨ। ਕਰ ਸੰਗ ਦਾਸ ਬੁੱਧੀਵਾਨ, ਬੁੱਧੀਵਾਨ ਤਤ ਵੇਤੇ ਮਹਾਂਪੁਰਸ਼ ਬਾਬਾ ਬਿਧੀ ਚੰਦ ਜੀ, ਭਾਈ ਜਾਤੀ ਮਲਕ ਆਦਿ ਗੁਰੂ ਕੇ ਪਿਆਰੇ ਇਹ ਵੀ ਨਾਲ ਹਨ। ਬੰਦਨ ਕਰ ਮੱਜਨ ਤੈ ਕੀਨ, ਪਹਿਲਾਂ ਖੂਹ ਨੇ ਮੱਥਾ ਟੇਕਿਆ, ਅੱਖੋ ਸਤਨਾਮ।